ਕੁੱਤੇ ਦਾ ਬੱਚਿਆ ਥੋੜਾ ਖੜੀ, ਤੇਰੇ ਕੋਲ ਤਾਂ ਬੂ ਆਉਣ ਲੱਗ ਰਹੀ। ਮੈਨੂੰ ਚੈੱਕ ਕਰਨ ਦੇ ਕਿਦੋਂ ਬੂ ਆ ਰਹੀ ਏ। ਇਹ ਤੇਰੇ ਪੂਛਲ ਦੇ ਵਿੱਚੋਂ ਕੋਈ ਮਸਲਾ ਹੈ? ਤੁਰ ਤੁਰ ਬਾਂਦਰਿਆ, ਤੂੰ ਤਾਂ ਆਪਣੀ ਆਦਤਾਂ ਤੇ ਆ ਗਿਆ। ਹੁਣ ਮੈਂ ਤੈਨੂੰ ਨਹੀਂ ਲੈ ਕੇ ਜਾਣਾ। ਤੂੰ ਮੇਰੇ ਨਾਲ ਪਿਛਲੀ ਦਫਾ ਵੀ ਦਰੋਹ ਕੀਤਾ ਤੇ ਮੇਰੇ ਪੈਸੇ ਖਾ ਗਿਆ। ਹੁਣ ਮੈਂ ਤੈਨੂੰ ਕੋ ਨਹੀਂ ਲੈ ਜਾਣਾ। ਹੁਣ ਤੇ ਮੈਂ ਤੇਰੇ ਦੰਦ ਕੱਢ ਕੇ ਛੋੜਨੇ ਨੇ। ਚੱਲ ਬਾਂਦਰ ਭਰਾ ਫੜ, ਮੈਂ ਹੁਣ ਵਹਿੰਦਾ ਪਿਆ ਵਤਨੀ ਵੱਲ ਕੇ ਆਣਾ ਇਸ ਪਾਸੇ। ਮੈਂ ਵੀ ਬੈਠਾ।